हाँ जी आ जाओ जी लाइव करते हैं गलबात। हाँ जी सत श्री अकाल जी सारे नूं, मेरे जिन्ने भी वीर भरा मेरी लाइव सुन रहे हैं मेरे वीर, एक तो आप गल करनी बड़े तरीके नाल वधिया तरीके नाल, ते जे कमेंट भी करना मेरे भरा वधिया तरीके नाल, तुसीं अपना पक्ष रखियो बंदे वांगू, ठीक है जी। हुण गल करते हैं, मेरा कल वाला जिहड़ा स्टेटस मैं पाया सीगा, मैं क्यों पाया, पहली गल तो अपना किसी नाल कोई वैर विरोध नहीं गा, सही है जी। तो पहला तो मैं यो क्लीयर करदा मैं डिलीट क्यों किया, कोई मेरा सज्जन मित्र सवेरे मैनू कॉल आई सी, मेरा वीर भरा जी दी मैं कभी अज तक मोड़ी नहीं, पहला मैं गरीब सॉरी उन्हूं डिलीट करन दा मुद्दा जिहड़ा ना वीरे मैं तुहानूं वह दसन लगा जी। तो सारे मेरे वीर भरा वधिया तरीके नाल सुणियो, तो यार कमेंट जिहड़े ओह माड़े कर्म करन वाले जिहड़े कमेंटां नूं अपने नूं काबू च रखियो मेरे वीर। तो मैं तां डिलीट किया वी कोई मेरा वीर भरा सीगा जिहदी मैनूं सवेरे कॉल आई 7 बजे नाल अराउंड इन्ना कि टाइम कि भाई तू डिलीट कर दे मेरा छोटा वीर, मैं अज तक उस बंदे की मोड़ी नहीं, मैं रिस्पैक्ट करदा मेरे लिए जिते भी मैं खड़ता रहा तो मैं खड़ता मैं भी खड़ता उसके लिए। तो कि जे तू अपना कोई पक्ष रखना लाइव आ के रखी तू ये डिलीट कर दे, तो जो आप किसी की इज्जत कर दे तो आप डिलीट चलो माननी चाहिए आ सियाने बंदे की मान ली, तो मैं डिलीट करता, सही है जी। हुण आउंदे भी मैं स्टेटस क्यों पाया, मेरे दोस्त जिन्हें भी मेरे नाल जुड़े आ बड़े ध्यान नाल गल सुनो यार, ना तो यार अपना कोई वो वैर आ सिद्धू नाल, ठीक है जी, ठीक है। वह गाने जड़े आ वधिया आ जिहड़े मैनू वधिया लगते, पहला तो मैं उन्होंने गल करना जिहड़े मैनू वधिया लगते, जिहड़ा पहला गाना आया ही ना जिथे बंदा मार के कसूर कोई अपना ड्यूट, वह मैं बहुत वधिया लगता, एक जिहड़ा माँ वाला गाना वह मैं बहुत वधिया लगता, वह मैं सुनता जिहड़ी चंगी चीज़ मैं सुनता हाँ, पर मैनू गाणिया का प्रॉब्लम नहीं। पर यार एक गल मैनू दसो मेरे वीरो, एक बंदे नूं तुसीं वधिया एक मुकाम दे देंदे हो, एक मिनट यार मैं ना फोन टका लैंदा, एक बंदे नूं तुसीं वधिया मुकाम दे देंदे हो, फिर वह बंदा जिहड़ा वा तुहाडे उस मुकाम ते जाके दूजे कलाकारां नूं गालां कढ़दा, किसे नूं एक तां हूर होए जिहड़ा सालिया तैनूं 200 तूं भैण देनी सालिया मेरिया मैनूं हैं जिन्हें भैण देनी आओ फिर ये खूह आ अगले बन्ने जिद्दां दी आवाज़ कढ़ो उद्दां दी दऊंगा तुहानूं साला ना होए मेरा। गल इदा भी दोस्तों हूँ एक बंदा जो तेरे को फेम है मेरे वीर तेनू रब ने बख्शिया है ना, तू यार मैं तू किसी की भी इज्जत नहीं करन दिया, कोई छोटा नहीं कोई वड्डा नहीं यार, तू हर एक मैं तो कदी यार कदे भी मैं अज तक कदे भी नहीं बोलिया, मैं इस बंदे ना मेरा कोई नाम है कभी इन मिलिया ना मैं कुछ ना मैनू मेरे ना कोई वैर विरोधता ठीक है ना वो मेरे बारे कभी बोलिया, पर जितों तक मैनू लगा ना मैं तुम्हें दसदा मैं ना पूरी स्टडी की जिदन का रौला जहा इन्हों पिया है ना, मैं मैनू मतलब मैं उत्तर स्टडी की भी यार क्यों किद्या, जो मैं इंटरव्यू सुनता तो मैं बहुत वधिया लगता बंदा है यार, ए तो बंदा ही बहुत घेंट है तो शायद वधिया ही होगा अपनी नॉर्मल लाइफ मैं कुछ कह नहीं सकता है ना। तो जदों मैं देखता हाँ उहदा लाइव जिहड़ा उस दिन इन्हें किता ही मैनू धमकी देंदे फोन करके वह अजे आ फलाना ढींगा, तो मैं जो लाइव वेख्या उस तो बाद मैं लगा यार बंदा सही आ भी इन्हू कहने धमकी दी होनी आ भी अपना कोई स्टेटस डिलीट कर, फिर मैं कॉल पर गया जी कॉल इन्हों आई वो कॉल के बंदा कह रहा वीरे भी तुम अपना जी स्टोरी पाई आ इंस्टाग्राम से वो तुम डिलीट कर दो इंस्टाग्राम की स्टोरी, ठीक है जी, भी वो की भी थोड़ा नंबर वन है ट्रेंडिंग पर जो दूजे गायक किसी का थले क्यों तुम पाउंड भी मेरे तो नीवा है ना, ये कोई गलत गलत नहीं जो अगला कराउंड डिलीट नहीं किया, अगले दिन लाइव हो गए लोगों को ये गल कहते हो कि अजय अगला भी सानू धमकियां देता, सही है तीन अपनी गलती नहीं मनते यार, तीन अपनी गलती भी तो मनो कि अं पाई पेल असी पेल्ला पोस्ट पाई फिर सानू किसी ने फोन किया कि जद कि थोड़ा नंबर वन गाना सीगा मैं एग्री उस चीज़ ना थोड़ा जो ट्रेंडिंग ते गाना सीगा तो तुहानू अपने कल की पाउनी चाहिए, चलो एनीवे फिर मैं दूसरी गल आना कि जे मैं कोई पुराने इन्हों के लाइव इन्ना वीर दे है ये मैं लाइव इन्ना पुराने उन्होंने की आ यार सारे गल कोई सिंगर है यार जिन्हें भी मुंडे गाँव यार
ਕੋਈ ਇਹਦੇ ਬਾਰੇ ਮਾੜਾ ਕਹਿੰਦਾ ਇਹ ਮੈਂ ਹਿੰਮਤ ਕਰਕੇ ਅੱਜ ਕਹਿਣ ਡਿਆ ਮੈਂ ਮਾੜਾ ਨਹੀਂ ਕਹਿਣ ਡਿਆ ਮੈਂ ਸਿਰਫ ਇਹਨੂੰ ਇੰਨਾ ਕੁ ਕਹਿਣ ਡਿਆ ਵੀਰ ਵੀ ਯਾਰ ਥੋੜ੍ਹਾ ਜਿਹਾ ਸਾਰਿਆਂ ਨੂੰ ਰਿਸਪੈਕਟ ਦੇ ਤੇਰੇ ਤੋਂ ਵੱਡੇ ਆ ਛੋਟੇ ਆ ਕੁਛ ਵੀ ਆ ਤੂੰ ਯਾਰ ਘੱਟੋ ਘੱਟ ਸਾਰਿਆਂ ਨੂੰ ਰਿਸਪੈਕਟ ਦੇ ਤੂੰ ਇਹ ਨਾ ਕਹਿ ਵੀ ਸਾਰੀ ਇੰਡਸਟਰੀ ਤੂੰ ਚੁੱਕੀ ਤੇਰੇ ਨਾਲ ਤਾਂ ਰੋਟੀ ਲੱਗ ਜਾਂਦੀ ਲੋਕਾਂ ਦੀ ਯਾਰ ਮੈਂ ਕਹਿੰਦਾ ਮੈਂ ਇੱਥੇ ਆਪਣੀ ਕਰਕੇ ਖਾਣ ਡਿਆ ਆਸਟ੍ਰੇਲੀਆ 'ਚ ਬੈਠਾ ਹਾਂ ਮੈਂ ਕੰਮ ਕਰਕੇ ਖਾਣ ਡਿਆ ਮੇਰੀ ਰੋਟੀ ਤੂੰ ਕਿੱਥੋਂ ਲਾਤੀ ਜਾਂ ਮੁੰਡੇ ਜਿਹੜੇ ਦੂਜੇ ਆ ਆ ਜਿਹੜੇ ਭੈਣੀ ਜਵਾਉਣ ਡਏ ਆ ਨਾ ਕਮੈਂਟਾਂ ਵਾਲੀ ਪਹਿਲਾਂ ਜੀਜੇ ਦੀ ਗੱਲ ਸੁਣੋ ਫਿਰ ਮੇਰੇ ਨਾਲ ਗੱਲ ਕਰਿਓ ਇਹ ਖੂਹ ਵਾ ਖੂਹ 'ਚ ਆਵਾਜ਼ ਉੱਦਾਂ ਦੀ ਹੋਣੀ ਜਿੱਦਾਂ ਦਿਓਗੇ ਸਹੀ ਆ ਅਤੇ ਮੇਰੇ ਵੀਰ ਬਣ ਕੇ ਧਿਆਨ ਨਾਲ ਸਾਲ ਗੱਲ ਸੁਣੋ ਮੇਰੀ ਠੀਕ ਆ ਮੇਰੀ ਗੱਲ ਪਹਿਲਾਂ ਧਿਆਨ ਨਾਲ ਸੁਣੋ ਫਿਰ ਤੁਸੀਂ ਉਹ ਤੁਸੀਂ ਦੂਜਿਆਂ ਨੂੰ ਕਹੀ ਜਾਂਦਾ ਯਾਰ ਵੀ ਤੂੰ ਰਿਸਪੈਕਟ ਹੀ ਹੈ ਨਹੀਂ ਕਿਸੇ ਸਿੰਗਰ ਦੀ ਯਾਰ ਐਟਲੀਸਟ ਤੂੰ ਸਾਰਿਆਂ ਦੀ ਰਿਸਪੈਕਟ ਕਰ ਹਾਂ ਬਾਕੀ ਗੱਲ ਇਹ ਆ ਵੀਰ ਗੱਲ ਰਹੀ ਗਾਇਕੀ ਦੀ ਤੇਰੇ ਗਾਣਿਆਂ ਦੀ ਤੇਰੇ ਗਾਣੇ ਜਿਹੜੇ ਤੈਨੂੰ ਸੁਣਦੇ ਉਹਨਾਂ ਤੈਨੂੰ ਹੀ ਸੁਣਨਾ ਆ ਤੇਰੇ ਫੇਮ ਨੂੰ ਕੋਈ ਨਹੀਂ ਢਾਲ ਆ ਸਕਦਾ ਤੇਰੇ ਜਿਹੜਾ ਟੈਲੈਂਟ ਹੈ ਟੈਲੈਂਟ ਤੇਰਾ ਬੋਲਦਾ ਸਹੀ ਆ ਲਿਖਣ ਵਾਲਾ ਜਿਹੜੇ ਤੇਰੇ ਗਾਣੇ ਲੋਕ ਪਸੰਦ ਕਰਦੇ ਆ ਜਿਹੜੇ ਤੈਨੂੰ ਸੁਣਦੇ ਉੱਦਾਂ ਦੇ ਗਾਣੇ ਸਹੀ ਆ ਕਿਸੇ ਨੂੰ ਪ੍ਰੋਬਲਮ ਥੋੜ੍ਹਾ ਆ ਪਰ ਤੂੰ ਦੂਜਿਆਂ ਨੂੰ ਨੀਵਾਂ ਨਾ ਦਿਖਾ ਲੈ ਕਿ ਤੂੰ ਫਲਾਣੇ ਦੀ ਰੋਟੀ ਲਾਤੀ ਫਲਾਣੇ ਦੀ ਰੋਟੀ ਖੋਲੀ ਯਾਰ ਤੂੰ ਕਿੱਦਾਂ ਕਰ ਸਕਦਾ ਇੰਨੇ ਮੁੰਡੇ ਗਾਉਣ ਡੇ ਆ ਇੰਨੇ ਹੁਣ ਇਕੱਲੇ ਇਕੱਲੇ ਤਾਂ ਮੈਂ ਨਾਲ ਵਾਂ ਸਾਰੇ ਆਪਣਾ ਆਪਣਾ ਕੰਮ ਕਰਨ ਡੇ ਸਾਰੇ ਆਪਣੀ ਕਰਮਾਂ ਦੀ ਖਾਣ ਡੇ ਆ ਸਹੀ ਆ ਪਰ ਤੂੰ ਯਾਰ ਆ ਜਾਂਦਾ ਵਾ ਤੀਜੇ ਕੁ ਦਿਨ ਲਾਈਵ ਹੋ ਗਏ ਯਾਰ ਤੂੰ ਸਿੰਗਰਾਂ ਨੂੰ ਗਾਲਾਂ ਕੱਢੀ ਜਾਂਦਾ ਆਪਣੇ ਦੂਜਿਆਂ ਨੂੰ ਹੀ ਸਹਾਇਕ ਸਿੰਗਰਾਂ ਨੂੰ ਜਾਂ ਵੱਡਾ ਜਾਂ ਛੋਟਾ ਫਿਰ ਤੂੰ ਉਹਦਾ ਨਹੀਂ ਲਿਹਾਜ਼ ਲਿਆ ਆਪਣੇ ਆਪਣਾ ਚਲੋ ਮੈਂ ਤਾਂ ਰਿਸਪੈਕਟ ਕਰਦਾ ਵਾਂ ਸਹੀ ਗੱਲ ਬੱਬੂ ਮਾਨ ਸਾਹਿਬ ਦੀ ਮੈਂ ਤਾਂ ਸਲਿਊਟ ਆ ਮੈਂ ਤਾਂ ਉਹਨਾਂ ਦਾ ਦਿਲੋਂ ਫੈਨ ਆ ਛੋਟੇ ਹੁੰਦਿਆਂ ਤੋਂ ਫੈਨ ਛੋਟੇ ਹੁੰਦਿਆਂ ਸੁਣਿਆ ਹਵਾਏ ਫਿਲਮ ਵੇਖੀ ਹੈ ਕਿੱਡੇ ਕਿੱਡੇ ਮੁੱਦੇ ਦੇ ਬੰਦੇ ਨੇ ਗਾਤੇ ਯਾਰ ਗਜ਼ਲਾਂ ਉਹ ਗਾ ਗਿਆ ਵਰਸਟੈਲਿਟੀ ਸਿੰਗਰ ਹੈ ਉਹਨੂੰ ਇਹਨੂੰ ਸਿੰਗਰ ਕਹਿੰਦੇ ਆ ਮੈਨੂੰ ਨਹੀਂ ਪਤਾ ਹਰ ਬੰਦੇ 'ਚ ਕੋਈ ਨਾ ਕੋਈ ਕਮੀ ਹੁੰਦੀ ਆ ਮੈਂ ਤੁਹਾਡੀ ਬਿਲਕੁਲ ਗੱਲ ਨਾ ਕਈਆਂ ਦੀ ਗੱਲ ਨਾਲ ਮੈਂ ਐਗਰੀ ਹੋਊਂਗਾ ਮੇਰੇ 'ਚ ਵੀ 100 ਕਮੀਆਂ ਨੇ ਮੇਰੇ 'ਚ ਵੀ 100 ਕਮੀਆਂ ਨੇ ਯਾਰੋ ਹਰ ਬੰਦਾ 100 ਕਲਾ ਸੰਪੂਰਨ ਨਹੀਂ ਹੁੰਦਾ ਠੀਕ ਆ ਮੇਰੀ ਨਜ਼ਰ ਦੇ ਵਿੱਚ ਜੇ ਗਾਇਕ ਆ ਹਰਭਜਨ ਮਾਨ ਆ ਬੱਬੂ ਮਾਨ ਆ ਮਨਮੋਹਨ ਵਾਰਿਸ ਆ ਹੋਰ ਅਨੇਕਾਂ ਹੀ ਗਾਇਕ ਜਿਹੜੇ ਵਧੀਆ ਗਾਉਂਦੇ ਨੇ ਸਾਡੇ ਸਤਿਕਾਰਯੋਗ ਨੇ ਪਰ ਆਪਾਂ ਯਾਰ ਉਹਨਾਂ ਨੂੰ ਕਿਉਂ ਨਹੀਂ ਸਤਿਕਾਰ ਦੇ ਰਹੇ ਆਪਾਂ ਉਹਨੂੰ ਕਿਉਂ ਆਪਾਂ ਕਿਉਂ ਮਾੜਾ ਕਹਿ ਰਹੇ ਮੈਨੂੰ ਯਾਰ ਉਸ ਗੱਲ ਦਾ ਥੋੜ੍ਹਾ ਜਿਹਾ ਮੈਨੂੰ ਲੱਗਾ ਯਾਰ ਵੀ ਨਹੀਂ ਵੀਰ ਤੂੰ ਆਪਣੇ ਹਮ ਜਿਹੜੇ ਤੇਰੇ ਹਮ ਉਮਰ ਕਲਾਕਾਰ ਜਾਂ ਤੇਰੇ ਤੋਂ ਥੋੜ੍ਹੇ ਬਹੁਤੇ ਵੱਡੇ ਆ ਉਹਨਾਂ ਨੂੰ ਤਾਂ ਤੂੰ ਇੱਜ਼ਤ ਦੇਣੀ ਛੱਡੀ ਉਹਨਾਂ ਨੂੰ ਤਾਂ ਸਿੱਧਾ ਕਹਿੰਦਾ ਵੀ ਆਓ ਆਓ ਅਜੇ ਫਲਾਣਾ ਢੀਂਗਾ ਚਲੋ ਯਾਰ ਜਿਹੜੇ ਤੇਰੇ ਖਿਲਾਫ਼ ਬੋਲਦੇ ਹੋਣਗੇ ਸਹੀ ਆ ਜਿਹੜੇ ਖਿਲਾਫ਼ ਤੇਰੇ ਬੋਲਦੇ ਹੋਣਗੇ ਮੈਂ ਨਹੀਂ ਕਹਿੰਦਾ ਤੇਰੀ ਉਹਨਾਂ ਨੂੰ ਕੋਈ ਆਪਣੀ ਜਾਤੀ ਹੋ ਪਰ ਯਾਰ ਜਦ ਦੂਜੇ ਜਿਹੜੇ ਕਲਾਕਾਰ ਉਹਨਾਂ ਨੂੰ ਤੂੰ ਮਾੜਾ ਬੋਲਦਾ ਸਟੇਜਾਂ 'ਤੇ ਜਾ ਕੇ ਤੂੰ ਐਟਲੀਸਟ ਯਾਰ ਇੱਕ ਉਹਦੀ ਤੇ ਰਿਸਪੈਕਟ ਕਰ ਦੋ ਫਿਰ ਵੀ ਸਾਡਾ ਉਹ ਸੀਨੀਅਰ ਏਡਾ ਸੀਨੀਅਰ ਕਲਾਕਾਰ ਆ ਸਮਝਿਆ ਗੱਲ ਨੂੰ ਮੈਂ ਸੱਚੀ ਗੱਲ ਕਹਿੰਦਾ ਮੈਂ ਤੇਰੇ ਗਾਣੇ ਸਿੱਧੂ ਵੀਰ ਮੇਰੀ ਗੱਲ ਸੁਣ ਮੇਰੇ ਤੋਂ ਛੋਟਾ ਹੈ ਸਿੱਧੀ ਕਹਿੰਦਾ ਵੀ ਤੇਰੇ ਗਾਣੇ ਮੈਨੂੰ ਦੋ ਹੀ ਚੰਗੇ ਲੱਗਦੇ ਇੱਕ ਉਹ ਪਹਿਲਾ ਸਭ ਤੋਂ ਆਇਆ ਸੀ ਅਤੇ ਇੱਕ ਜਿਹੜਾ ਮਾਲ ਆ ਗਾਣਾ ਰਿਸਪੈਕਟ ਦੈਟ ਸੌਂਗ ਰੀਅਲੀ ਮੈਂ ਉਸ ਚੀਜ਼ ਦੀ ਰਿਸਪੈਕਟ ਕਰਦਾ ਪਰ ਬੱਬੂ ਮਾਨ ਦੇ ਮੈਂ ਸਾਰੇ ਗਾਣੇ ਦੀ ਰਿਸਪੈਕਟ ਕਰਦਾ ਜੀ ਮੈਂ ਮਨਮੋਹਨ ਵਾਰਿਸ ਦੇ ਬਾਕੀ ਸਿੰਗਰਾਂ ਸਾਰਿਆਂ ਦੀ ਕਰਦਾ ਪਰ ਯਾਰ ਤੂੰ ਥੋੜ੍ਹੀ ਜਿਹੀ ਆਪਣੀ ਬੋਲ ਬਾਣੀ ਮੇਰਾ ਭਰਾ ਸੁਧਾਰ ਲਾਈਵ ਦੇ ਵਿੱਚ ਆਣ ਕੇ ਐਵੇਂ ਗਾਲਾਂ ਨਾ ਕੱਢਿਆ ਕਰ ਮੇਰਾ ਵੀਰ ਵੀ ਹਾਂ ਉਹ ਅਜੇ ਆ ਫਲਾਣਾ ਢੀਂਗਾ ਹੈ ਨਾ ਸਹੀ ਆ ਤੂੰ ਆਪਣੀ ਥਾਂ 'ਤੇ ਵਧੀਆ ਕਰ ਰਿਹਾ ਅਤੇ ਸੱਚ ਗੱਲ ਪੁੱਛੇ ਤਾਂ ਤੇਰਾ ਫੇਮ ਨੇਮ ਕੋਈ ਨਹੀਂ ਹੋ ਸਕਦਾ ਤੇਰੇ ਮੁਕੱਦਰ ਤੇਰੇ ਕੋਲ ਕੋਈ ਨਹੀਂ ਹੋ ਸਕਦਾ ਪਰ ਜੇ ਗੱਲ ਰਹੀ ਜ਼ਿਆਦਾ ਹੀ ਮੈਂ ਦੀ ਤਾਂ ਵੀਰ ਮੈਂ ਸੱਚੀ ਗੱਲ ਕਹਿੰਦਾ ਮੈਂ ਭੰਗੜੇ ਨਾਲ ਬੋਲੀਆਂ ਪਾਉਂਦਾ ਰਿਹਾ ਮੇਰੇ ਵੀਰ ਇਕੱਲਾ ਢੋਲ ਉਹ ਇਕੱਲਾ ਢੋਲ ਜਿਹੜਾ ਜ਼ਿਆਦਾ ਚਿਰ ਢੋਲ 'ਤੇ ਕੱਢ ਗਿਆ ਉਹ ਸਿੰਗਰ ਮੈਂ ਇੱਕੋ ਗੱਲ ਕਹਿੰਦਾ ਭਾਵੇਂ ਪ੍ਰੈਕਟਿਸ ਕਰਕੇ ਆ ਜੀ ਮੇਰਾ ਭਰਾ ਮੈਂ ਸੱਚੀ ਗੱਲ ਮੇਰਾ ਵੀਰ ਜਿਹੜਾ ਵੀ ਕਾਲ ਕਰਨ ਡਿਆ ਮੇਰੇ ਵੀਰ ਬਾਅਦ 'ਚੋਂ ਕਰ ਲਿਓ ਅਤੇ ਕਰਦੇ ਗੱਲ ਮੈਂ ਸਾਰਿਆਂ ਦੀਆਂ ਸੱਚ ਕਾਲਾਂ ਤੋਂ ਵੀ ਗੱਲ ਚੇਤੇ ਆ ਜੀ ਪਹਿਲਾਂ ਤਾਂ ਮੈਂ ਉਹ ਗੱਲ ਕਰਦਾ ਤੁਹਾਡੇ ਨਾਲ ਵੀ ਮੇਰੇ ਵੀਰ ਜੇ ਤੂੰ ਕਵੇਂ ਵੀ ਮੈਂ ਤੈਨੂੰ ਕਹਿੰਦਾ ਵੀ ਢੋਲ 'ਤੇ ਆ ਜਾ ਮੇਰਾ ਭਰਾ ਆ ਜਾ ਕੋਈ ਚੱਕਰ ਨਹੀਂ ਗਾ ਸਿਰਫ ਮੇਰਾ ਤੈਨੂੰ ਗਾਇਕੀ ਜਾ ਵੀਰ ਵੀ ਹਾਂ ਠੀਕ ਆ ਜੇ ਤੈਨੂੰ ਲੋਕ ਪਸੰਦ ਕਰਨ ਡੇ ਆ ਨਾ ਤੂੰ ਮਾੜਾ ਨਹੀਂ ਗਾ ਤੂੰ ਬਹੁਤ ਵਧੀਆ ਜੇ ਤੈਨੂੰ ਇੰਨੇ ਲੋਕ ਪਸੰਦ ਕਰਨ ਡੇ ਆ ਪਰ ਥੋੜ੍ਹਾ ਜਿਹਾ ਸਾਰਿਆਂ ਨੂੰ ਰਿਸਪੈਕਟ ਦੇ ਮੇਰਾ ਭਰਾ ਸਾਰਿਆਂ ਨੂੰ ਮੇਰਾ ਸਟੇਟਸ ਪਾਉਣ ਦਾ ਮਤਲਬ ਇਹ ਤਾਂ ਮੈਂ ਡਿਲੀਟ ਕਿਉਂ ਕੀਤਾ ਫਿਰ ਦੱਸ ਦਿੰਦਾ ਮੈਨੂੰ ਕਿ ਮੇਰੇ ਰਿਸਪੈਕਟੇਬਲ ਦੀ ਆਈ ਸੀ ਕਾਲ ਮੈਂ ਤਾਂ ਡਿਲੀਟ ਕੀਤਾ ਸਵੇਰੇ ਅਦਰਵਾਈਜ਼ ਮੈਨੂੰ ਕੀ ਲੋੜ ਯਾਰ ਜਿਹੜੀ ਚੀਜ਼ ਇੰਨੀ ਵਾਇਰਲ ਹੋ ਗਈ ਮੈਂ ਕੋਈ ਡਿਲੀਟ ਕਰਨੀ ਬਾਅਦ 'ਚੋਂ ਜਦੋਂ ਇੰਨੀ ਵਾਇਰਲੀ ਹੋ ਗਈ ਉਹ ਹੈ 5-3-4 ਹਜ਼ਾਰ ਉਹਦੇ ਸ਼ੇਅਰ ਹੀ ਚੱਲ ਗਏ ਅਤੇ 90% ਸ਼ੇਅਰ ਜਿਹੜੇ ਸਾਡੇ ਹੱਕ 'ਚ ਮੇਰੇ ਹੱਕ 'ਚ ਵੀ ਹਾਂ ਸਹੀ ਲਿਖਿਆ ਤੂੰ ਤਾਂ ਮੈਂ ਇਹ ਜੇ ਛੋਟਾ ਵੀਰ ਤੈਨੂੰ ਇਹ ਜੇ ਤੇਰਾ ਵੱਡਾ ਵੀਰ ਤੈਨੂੰ ਇੱਕ ਗੱਲ ਸਿਰਫ ਕਹਿੰਦਾ ਵੀ ਯਾਰ ਤੂੰ ਜਿਹੜਾ ਨਾ ਬਸ ਮੇਰਾ ਵੀਰ ਆਪਣੀ ਸਿਰਫ ਸਿੰਗਰਾਂ ਦੇ ਪ੍ਰਤੀ ਆਪਣੇ ਹਮ ਉਮਰ ਸਿੰਗਰ ਜਾਂ ਦੂਜੇ ਯਾਰ ਮੇਰਾ ਵੀਰ ਤੂੰ ਗਲਤ ਨਾ ਬੋਲ ਕਿਸੇ ਨੂੰ ਤੂੰ ਕਰਨਾ ਕੰਮ ਤੂੰ ਇੰਡਸਟਰੀ 'ਚ ਕਰ ਪਰ ਤੂੰ ਇਕੱਲਾ ਇੰਡਸਟਰੀ ਨਹੀਂ ਚੁੱਕ ਸਕਦਾ ਸਹੀ ਆ
ਤੂੰ ਕੱਲਾ ਇੰਡਸਟਰੀ ਨਹੀਂ ਚੁੱਕ ਸਕਦਾ। ਅਤੇ ਮੇਰਾ ਵੀਰ ਨਾ ਮੈਂ ਕਿਸੇ ਕੋਲ ਡਰਦਾ, ਮੈਂ ਠੋਕ ਕੇ ਕਹਿੰਦਾ ਮੈਂ ਬੱਬੂ ਮਾਨ ਦਾ ਫੈਨ ਹਾਂ ਅਤੇ ਮੈਂ ਉਹਦੇ ਗੀਤਾਂ ਦੀ ਰਿਸਪੈਕਟ ਕਰਦਾ, ਮੈਂ ਉਹਦੀਆਂ ਜਿਹੜੀਆਂ ਫਿਲਮਾਂ ਆ ਜਾਂ ਉਹਨੇ ਗਾਣੇ ਜਿਹੜੇ ਬੜੇ ਬੜੇ ਤਗੜੇ ਗੀਤ ਗਾਏ ਮੈਂ ਉਹਨਾਂ ਦੀ ਰਿਸਪੈਕਟ ਕਰਦਾ ਹਾਂ ਅਤੇ ਕਰਦਾ ਰਹੂੰਗਾ। ਅਤੇ ਮੈਂ ਜਿਹੜੇ ਤੇਰੇ ਦੋ ਗਾਣਿਆਂ ਦੀ ਰਿਸਪੈਕਟ ਕਰਦਾ ਮੈਂ ਉਹਨਾਂ ਦੀ ਵੀ ਕਰਦਾ ਅਤੇ ਕਰਦਾ ਰਹੂੰਗਾ ਜਿਹੜੇ ਮੈਂ ਸੁਣਦਾ ਹਾਂ। ਤੇਰਾ ਮਾਂ ਵਾਲਾ ਗਾਣਾ ਮੈਨੂੰ ਬਹੁਤ ਵਧੀਆ ਲੱਗਦਾ, ਤੂੰ ਆਪਣੀ ਮਾਂ ਨੂੰ ਗਾਇਆ, ਸਾਨੂੰ ਆਪਣੀਆਂ ਮਾਂ ਚੇਤਾ, ਮਾਂ ਅਸੀਂ ਆਪਣੀ ਮਾਂ ਨੂੰ ਸੁਣਦੇ ਹਾਂ ਉਸ ਗਾਣੇ ਚੀਜ਼ ਚੰਗੀ ਚੀਜ਼ ਨੂੰ ਮੈਂ ਚੰਗੀ ਕਹੂੰਗਾ। ਹਾਲਾਂਕਿ ਮੇਰੇ ਨਾਲ ਯਾਰ ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਤੁਹਾਨੂੰ ਵੀਰੋ ਸਾਰਿਆਂ ਨੂੰ ਇੱਕ ਗੱਲ ਹੋਰ ਦੱਸਦਾ, ਮੈਂ ਤੁਹਾਨੂੰ ਇੱਕ ਗੱਲ ਹੋਰ ਮੇਰੇ ਨਾਲ ਮੇਰੇ ਨਾਲ ਸ਼ਾਇਦ ਮੇਰਾ ਕੋਈ ਵੀਰ ਆ ਸਿੰਗਰ ਆ ਮੇਰੇ ਨਾਲ ਨਹੀਂ ਮਤਲਬ ਉਹ ਨਹੀਂ ਬਣਾਉਣੀ ਚਾਹੁੰਦਾ ਮੇਰੇ ਨਾਲ ਵਧੀਆ, ਸਹੀ ਆ ਮੇਰੇ ਦਿਲ 'ਚ ਕੋਈ ਉਹਦੀ ਹੈ ਈਰਖਾ ਨਹੀਂ ਕੋਈ ਨਹੀਂ। ਪਰ ਇੱਕ ਮੈਂ ਗੱਲ ਤੁਹਾਨੂੰ ਦੱਸ ਦਿੰਦਾ ਵੀ ਉਹ ਸਿੰਗਰ ਦੇ ਗਾਣੇ ਜਿਹੜੇ ਵੀ ਚੰਗੇ ਅੱਜ ਤੱਕ ਆਏ ਮੈਂ ਸਾਰੇ ਹੀ ਸੁਣੇ ਔਰ ਮੈਂ ਲਾਈਕ ਕਰਦਾ, ਜਦੋਂ ਮੇਰਾ ਦਿਲ ਕਰਦਾ ਮੈਂ ਸੁਣਦਾ। ਗਾਣਿਆਂ ਦੀ ਗੱਲ ਨਹੀਂ ਵੀਰ, ਗੱਲ ਗਾਣਿਆਂ ਦੀ ਨਹੀਂ, ਗੱਲ ਇੱਥੇ ਇਹ ਆ ਵੀ ਰਿਸਪੈਕਟ। ਤੂੰ ਸਿਰਫ ਯਾਰ ਮੇਰੇ ਵੀਰ ਮੈਂ ਬੜੇ ਦਿਨ ਦਾ ਨਾ ਮੈਂ ਸੱਚੀ ਗੱਲ ਪੁੱਛੀ ਤਾਂ ਮੈਂ ਰਾਤੀ ਭਰੇ ਪੀਤੇ ਨੇ ਪੋਸਟ ਪਾਈ, ਮੈਂ ਸਾਰੀ ਪਹਿਲਾਂ ਸਟੱਡੀ ਕੀਤੀ ਫਿਰ ਪਾਈ, ਉੱਦਾਂ ਨਹੀਂ ਮੈਂ ਪਾਈ, ਸਹੀ ਆ। ਪਹਿਲਾਂ ਮੈਂ ਸਾਰਾ ਹੀ ਸਟੱਡੀ ਕੀਤਾ ਤੇਰੇ ਬਾਰੇ, ਮੈਂ ਕਦੀ ਗਾਣੇ ਨਹੀਂ ਸੁਣਦਾ, ਪਹਿਲੀ ਗੱਲ ਤਾਂ ਤੇਰੇ ਸਿਰਫ ਦੋ ਗਾਣੇ ਸੁਣਦਾ ਉਹ ਮੈਨੂੰ ਵਧੀਆ ਲੱਗਦਾ, ਸੱਚੀ ਅੱਜ ਤੱਕ ਮੈਨੂੰ ਵਧੀਆ ਲੱਗੇ। ਬਾਕੀ ਤੇਰੇ ਉਹ ਮੁੰਡਿਆਂ ਦੇ ਲਈ ਆ ਨਾ ਜਿਹੜੇ ਨਵੇਂ ਆਪਣੇ ਜਨਰੇਸ਼ਨ ਆ, ਸਹੀ ਆ, ਉਹਨਾਂ ਲਈ ਆ ਤੇਰੇ ਗਾਣੇ, ਅਤੇ ਜੇ ਉਹਨਾਂ ਨੂੰ ਵਧੀਆ ਲੱਗਦੇ ਤਾਂ ਇਟ ਮੀਨਸ ਵੀ ਤੇਰੇ ਗਾਣੇ ਹਿੱਟ ਨੇ, ਉਹ ਤੇਰੇ ਕੋਈ ਖੋ ਨਹੀਂ ਸਕਦਾ। ਪਰ ਹੁਣ ਮੇਰਾ ਮੇਨ ਮੁੱਦਾ ਉਹਨੂੰ ਸਿਰਫ ਸਟੇਟਸ ਪਾਉਣ ਦਾ ਇਹ ਵੀ ਯਾਰ ਵੀ ਤੂੰ ਵੀ ਸਾਰੇ ਥਾਂ ਸਹੀ ਨਹੀਂ ਹੈਗਾ, ਹਰ ਥਾਂ ਨਾਲ ਮੇਰਾ ਵੀ ਸਿੰਗਰਾਂ ਨੂੰ ਮਾੜਾ ਕਹਿ, ਹੁਣ ਇੰਨੇ ਸਿੰਗਰ ਮੁੰਡੇ ਗਾਉਣ ਡੇ ਯਾਰ, ਹਰ ਇੱਕ ਆਪਣੀ ਖਾਣ ਡਿਆ, ਅਤੇ ਹਰ ਸਿੰਗਰ ਆਪਣੀ ਖਾਣ ਡਿਆ। ਅਤੇ ਮੈਨੂੰ ਇੱਕ ਗੱਲ ਦੱਸ ਵੀ ਕਿਸੇ ਦੀ ਰੋਟੀ ਤੂੰ ਖੋਹ ਸਕਿਆ, ਕਿਸੇ ਦੇ ਕਰਮ ਖੋਹ ਸਕਿਆ, ਕਿਸੇ ਦੀ ਰੋਟੀ ਤੂੰ ਲਾ ਸਕਿਆ, ਮੈਨੂੰ ਇਹ ਦੱਸ। ਆ ਗਾਇਕੀ ਵਾਲੀ ਗੇਮ 'ਚੋਂ ਮੈਂ ਬਹੁਤ ਬਾਹਰ ਹਾਂ ਬੰਦਾ, ਮੈਂ ਇੱਥੇ ਕੰਮ ਕਰਕੇ ਵੀਰ ਖਾਣ ਡਿਆ, ਇੱਥੇ ਮੈਂ ਕੰਮ ਕਰਕੇ ਆਸਟ੍ਰੇਲੀਆ 'ਚ ਖਾਣ ਡਿਆ, ਮੈਂ ਨਹੀਂ ਡਰਦਾ ਡੁਰਦਾ ਕਿਸੇ ਕੋਲ ਵੀ, ਨਾ ਮੈਂ ਤੇਰੇ ਜਿਹੜੇ ਆ ਜਿਹੜੇ ਆ ਡੇ ਆ ਥੱਲੇ ਕਮੈਂਟ ਮੈਨੂੰ ਕਲੰਨ ਜੇ ਭੈਣ ਦੇ ਲੌੜੇ, ਇਹਨਾਂ ਤੋਂ ਡਰਦਾ ਨਹੀਂ ਮੈਂ, ਸਹੀ ਆ। ਪਾਈ ਸੀ ਮੈਂ ਡਿਲੀਟ ਮੈਂ ਕੀਤੀ, ਮੈਂ ਕਿ ਆਪਣੇ ਰਿਸਪੈਕਟੇਬਲ ਦੇ ਕਰਕੇ ਕੀਤੀ ਪੋਸਟ ਪਾਈ, ਤਾਂ ਆਪਣੀ ਮਰਜ਼ੀ ਨਾਲ ਮੈਂ ਇੱਕ ਠੋਕ ਕੇ ਨਾ ਮੈਂ ਪਾਈ ਆ। ਪਰ ਤੈਨੂੰ ਇੱਕ ਹਾਂ ਉਹ ਸਕਦਾ ਵੀ ਮੈਂ ਤੱਤੇ ਥੋੜ੍ਹੇ ਜਿਹੇ ਸ਼ਬਦ ਵਰਤ ਗਿਆ ਵਾਂ, ਜੇ ਤੈਨੂੰ ਬੁਰਾ ਲੱਗਾ ਜਾਂ ਕਿਸੇ ਨੂੰ ਠੇਸ ਪਹੁੰਚੀ ਆ ਤਾਂ ਉਹ ਹੋ ਸਕਦਾ ਵੀ ਚਲੋ ਮੈਂ ਗਾਹ ਮੈਂ ਉਹਨੂੰ ਮੈਨੂੰ ਸੁਧਾਰ ਕੇ ਲਿਖਣੀ ਚਾਹੀਦੀ ਸੀ, ਸਹੀ ਆ। ਪਰ ਮੇਰਾ ਤੈਨੂੰ ਡੀਫੇਮ ਕਰਨ ਦਾ ਮਤਲਬ ਨਹੀਂ, ਕੋਈ ਤੇਰੇ ਤੋਂ ਕੋਈ ਫੇਮ ਲੈਣ ਦਾ ਮਤਲਬ ਨਹੀਂ, ਮੈਨੂੰ ਕੋਈ ਪਰਵਾਹ ਨਹੀਂ ਗਾਇਕੀ ਗੂਕੀ ਦੀ, ਮੈਂ ਸਿਰਫ ਅਤੇ ਸਿਰਫ ਗਾਇਕੀ ਕਰਦਾ ਸ਼ੌਂਕ ਨੂੰ, ਸਹੀ ਆ। ਅਤੇ ਜਿਨ੍ਹਾਂ ਦੀ ਰਿਸਪੈਕਟ ਕਰਦੇ ਕਰਦੇ ਹਾਂ ਪੂਰੀ, ਮੈਂ ਗਾਇਕੀ ਕਰਦਾ ਆਪਣੇ ਸ਼ੌਂਕ ਨੂੰ, ਮੈਂ ਨਹੀਂ ਬੁੰਡ ਨਹੀਂ ਮਾਰਦਾ ਮੈਂ ਹੁਣ ਪੰਜਾਬੀ ਜਿੱਦਾਂ ਤੇਰੇ ਥੱਲੇ ਡੇ ਨਾ ਸਾਲੇ ਕਰਨ, ਇਹ ਇਹਨਾਂ ਦੀ ਭਾਸ਼ਾ ਜੀ ਇਹਨਾਂ ਨੂੰ ਮੈਂ ਡਿਆ ਦੱਸਣ, ਮੈਂ ਪਰਵਾਹ ਨਹੀਂ ਕਰਦਾ ਯਾਰ ਕਿਸੇ ਦੀ। ਬਾਕੀ ਫਿਰ ਮੈਂ ਕਹਿੰਦਾ ਵਾਂ ਵੀਰੇ ਤੇਰੇ ਗਾਣੇ ਜਿਹੜੇ ਵਧੀਆ ਨੇ, ਜੇ ਤੈਨੂੰ ਲੋਕ ਪਸੰਦ ਕਰਦੇ ਆ ਇਟਸ ਗੁੱਡ ਮੈਨ, ਵੈਰੀ ਗੁੱਡ, ਮੈਂ ਇਸ ਚੀਜ਼ ਤੋਂ ਤੈਨੂੰ ਐਗਰੀ ਹਾਂ। ਪਰ ਤੂੰ ਮੇਰਾ ਵੀਰ ਆਪਣੇ ਸੀਨੀਅਰ ਜਾਂ ਆਪਣੇ ਤੋਂ ਛੋਟੇ ਜਾਂ ਕੁਛ ਵੀ ਆ ਉਹਨਾਂ ਦੀ ਰਿਸਪੈਕਟ ਕਰ, ਸਹੀ ਆ, ਉਹਨਾਂ ਦੀ ਰਿਸਪੈਕਟ ਕਰ, ਹੋਰ ਕੁਛ ਨਹੀਂ। ਬੱਬੂ ਮਾਨ ਜਿੰਦਾਬਾਦ, ਜੈਸ ਜਿੰਦਾਬਾਦ ਯਾਰ, ਉਹ ਬੰਦਾ ਲੀਜੈਂਡਾ ਮੇਰੇ ਲਈ ਯਾਰ। ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਜੇ ਮੈਂ ਬੱਬੂ ਮਾਨ ਸਾਹਿਬ ਨੂੰ ਮਿਲਿਆ ਵੀ ਹੋਣਾ ਜ਼ਿੰਦਗੀ ਦੇ ਵਿੱਚ, ਮੈਂ ਕਦੀ ਫੋਟੋ ਨਹੀਂ ਕਲਿੱਕ ਕਰਾਈ, ਫੋਟੋ ਕਲਿੱਕ ਕਰਾ ਕੇ ਮੈਂ ਪੇਜ 'ਤੇ ਨਹੀਂ ਪਾਈ, ਪਤਾ ਕਿਉਂ ਨਹੀਂ ਪਾਈ, ਮੇਰੀ ਫਿਤਰਤ ਨਹੀਂ। ਜਿਹਨੂੰ ਤੁਸੀਂ ਕਰਦੇ ਹੋ ਨਾ ਰਿਸਪੈਕਟ ਦਿੰਦੇ ਹੋ, ਤੁਹਾਡੇ ਦਿਲ ਇੱਥੇ ਹੋਣੀ ਚਾਹੀਦੀ, ਦਿਲ 'ਚ ਹੋਣੀ ਚਾਹੀਦੀ ਆ, ਸਹੀ ਆ। ਉਹਦਾ ਕੰਮ ਕਰ ਸਾਲਾ ਫਲੋਪ, ਤੂੰ ਭੈਣ ਦੇਣੀ ਸਾਲਿਆ ਮੈਨੂੰ ਫਲੋਪ ਨੂੰ, ਹੈ ਬਾਕੀ ਦੋਸਤੋ ਇਹ ਗੱਲ ਆ ਜਿਹੜੇ ਆ ਕਲੰਨ ਜੇ ਗਾਲਾਂ ਕੱਢਣ ਡੇ ਆ ਨਾ, ਤਾਂ ਫਿਰ ਸੁਣ ਲਓ ਮੇਰੀ ਗੱਲ, ਤੁਹਾਡਾ ਬਿੜਾ ਗਰਕ ਹੋਇਆ ਪਿਆ ਜੇ ਤੁਸੀਂ। ਇੱਕ ਤੁਹਾਨੂੰ ਹੋਰ ਦੱਸ ਦੇਣਾ, ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਫੋਟੋ ਪਾਈ ਪਰਸੋਂ, ਗੁਰੂ ਗ੍ਰੰਥ ਸਾਹਿਬ ਜੀ ਦੀ ਫੋਟੋ ਪਰਸੋਂ ਪਾਈ ਸੀ, ਅਤੇ ਉਹਦੇ ਥੱਲੇ ਕਮੈਂਟ ਤੁਸੀਂ ਗੰਦੇ ਕਰਨ ਡੇ ਜੇ, ਤੁਹਾਨੂੰ ਇਹ ਵੀ ਨਹੀਂ ਪਤਾ ਲੱਗ ਲਈ ਹੈਗੀ ਵੀ ਉੱਤੇ ਫੋਟੋ ਕਿਹੜੀ ਆ, ਗੁਰੂ ਗ੍ਰੰਥ ਸਾਹਿਬ ਦੀ ਫੋਟੋ ਇੰਸਟਾ 'ਤੇ, ਤਾਂ ਤੁਸੀਂ ਫੋਟੋ 'ਤੇ ਕਮੈਂਟ ਕਰੇ, ਆਹ ਤੁਹਾਨੂੰ ਗੀਤਾਂ 'ਤੇ ਸੋਝੀ ਮਿਲਣ ਡਈ ਆ, ਉਹ ਤੁਸੀਂ ਗਾਲਾਂ ਹੀ ਕੱਢਣੀਆਂ, ਗਾਲਾਂ ਹੀ ਕੱਢਣ ਜੋਗੇ ਜੇ ਨਾ, ਇਹਦੋਂ ਵੱਧ ਨਹੀਂ ਕੋਈ ਕਰਦੇ। ਜਿਹੜੀ ਮੈਂ ਸਿੱਧੀ ਗੱਲ ਕਹਿੰਦਾ ਵੀ ਯਾਰ ਤੁਸੀਂ ਥੋੜ੍ਹੀ ਆਪਣੀ ਲੈਂਗੁਏਜ ਸਹੀ ਕਰਕੇ, ਹਾਂ ਉਹ ਜਿਹੜਾ ਗਾਉਂਦਾ ਆ ਉਹਨਾਂ ਦਾ ਆਪਣਾ ਕੋਈ ਹੈ ਹੀ ਨਹੀਂ ਗਾ, ਬਸ ਮੈਨੂੰ ਸਿਰਫ ਇੰਨੀ ਗੱਲ ਆ ਕਿ ਮੇਰੇ ਵੀਰ
हर एक का सत्कार कर यार, तेनू रब ने एडा वधिया मुकाम दिता, बहुत अगे जाएगा, तू जा भी रहा तो जाएगा भी, आपां नूं नेम फेम ना कोई मतलब नहीं, बारह ज पा पुके छड़ते आए, ऐसी नेरी तेरा चेता ना लैंदी, ऐसी नेरी लैंदी ही, तुही गवाह जे। ते जिहड़े अजकल दे जवाक जिहड़े हुण थले कमेंट कई माड़े करन डे, उह मेरे सामने नलियां चट दे, जदों अपना गीत आ गया ते हिट हो गए मार्केट दे विच, ते अज वी उसे गीत नाल मैनूं जाणदे आ लोग। सही आ, ते मैं फिर कहिंदा आ, एक ठोक के वीर कहिंदा आ कि हाँ पोस्ट पाई सी, पर तैनूं तेरे नाल कोई अपना वैर विरोध नहीं, बस मैं सिर्फ तैनूं इस करके पाई मेरे वीर यार, तू रिस्पैक्ट दिया कर सारिआं, तेरी चढ़ाई आ, तू थोड़ा जिहा इस बंदे नूं आ। सही आ, ना तू मैनूं माड़ा आख्या नहीं कदी, मैनूं इन्ना पता वा, ठीक आ, ना मैं तैनूं कदी माड़ा आखा, पर जिद्दां दा तू अपना बोलिया रिस्पैक्टेबल बंदे एक साडे नूं बब्बू मान साहब, पर उदों दा मेरे दिल च यार इक्को ही गल घूमी जांदी यार, इस बंदे ने इस बंदे दी भी नहीं यार रिस्पैक्ट कीती, किड्डी गल यार, तेरे तो उदां ही गाने चलन दे, तैनूं की लोड़ आ किसी नूं डिसरिस्पैक्ट करन दी। हुण ओह बब्बू मान दा बाई दा गाणा एक आया, मैं ना भी यार 10 मिनट का गाना मैं 50 वारी सुन लैना गड्डी चला के, लगातार ही सुनी चाहिए, बोर ही नहीं होता, जे तेरा माँ ला लें वो भी वधिया लगता यार, घेंट लगता, पर थोड़ा जा सही आ, बाकी ना बाठ आई तक एक डरिया भीर ना डरना, बस यो ही कहना ही, हाँ डिलीट करनी पई, मेरा कोई रिस्पैक्टेबल बंदा सीगा वीर ही, उन्हें मैंने कहा यार तू डिलीट कर, तो अपना तू स्पष्टीकरण देना ना लाइव होके दे दी मेरा भरा, मैं ठीक आ, ते ये गल्लां ते बातां, बाकी मेरा जे कोई गीत नहीं आना तो ना मैनूं कोई फेम चाहिए, अजे नहीं आना, करांगे पर अजे नहीं करना। सही आ, ते जिउंदे वसदे रहो, जिउंदा वसदा रहे तुहाडा जिहड़ा कलाकार आ भरा वा अपना, फिर भी छोटा जे वड्डे दे तौर ते मैं कह रहा ना उहनूं, ते शायद मेरी गल ना एग्री कर जावे, शायद जे कर जूगा ते बहुत वधिया, बहुत वधिया, मैनूं कहड़े किसे दे गाने माड़े लगदे आ, भैन चौदा तेरी आ, वेख लो भी किदां दे गंदे कमेंट करदे साले, किसी के बारे हर बंदे की अपनी सैल्फ रिस्पैक्ट आ। हाँ मैं पाया सी स्टेटस, मैं पाया सी, और मेरा पाँव का मंतव तुम सारा ही दसता, मैं भी आह मंतव से मेरा पाँव का, उदो अलावा कोई नहीं, अजे मेरा कोई गाना नहीं होना, मैंने कोई नेम फेम नहीं चाहिए, ना मैं अज तक गाना यार गाने किन्ने रिलीज करते, मैं तो कभी इदा की गल ही नहीं की, मैं इदा के पहला कंट्रोवर्सी करके फिर अगले दिन गाना रिलीज करा, कभी वेख्या कभी मेरा वेख्या गाना इदा, इस गल तो मैं बहुत बार आ, ना मैं व्यूह वाह ज़्यादा मिलियन मिलियन दो दो भी 25-25-30 मिलियन लोग कराते हैं यार, उन्होंने को पैसे लाते 15 लाख 15 15 हज़ार का लख व्यू आ जाता जे, 15 लख के 10 मिलियन आ जाते जे, 1.5 लख का 1 मिलियन आ जाता जी, तो जिद को जिन्हें पैसे उन्हें ला लेने, मैं लाद ही नहीं, मैं 1.5-2 लख मेरे होंगे व्यू, वो फिर आपे चलता रहा गाँव वा, ठीक है जिन्हें सुनना सुन लिया, जिन्हें सुनना सुन लू, तो इस करके बस इन्नी कि अज ਤੁਹਾਨੂੰ ਦੱਸਣਾ ਸੀਗਾ ਵੀ ਵੀਰੋ ਆਪਣੇ ਦਿਲ ਦੇ ਵਿੱਚ ਨਾ ਕਿਸੇ ਦਾ ਡਰ ਆ ਨਾ ਕਿਸੇ ਦਾ ਭੈ ਆ, ਵਾਹਿਗੁਰੂ ਬਾਬੇ ਨਾਨਕ ਤੋਂ ਡਰਦੇ ਹਾਂ, ਬਾਬਾ ਦੀਪ ਸਿੰਘ ਤੋਂ, ਅਤੇ ਬਾਕੀ ਫਿਰ ਮਿਲਦੇ ਹਾਂ ਜੀ, ਬਾਕੀ ਜੇ ਫਿਰ ਵੀ ਮੈਂ ਇੱਕ ਗੱਲ ਕਹਿ ਦਿੰਦਾ ਵਾ ਕਿ ਮੇਰਾ ਕਿਸੇ ਨਾਲ ਕੋਈ ਸਿੱਧੂ ਸਾਧੂ ਨਾਲ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ, ਸਹੁੰ ਵਾਲੀ ਗੱਲ ਆ, ਬਸ ਮੈਂ ਉਹਨੂੰ ਦੱਸਣਾ ਸੀਗਾ ਵੀ ਯਾਰ ਤੂੰ ਥੋੜ੍ਹਾ ਜਿਹਾ ਨਾ ਆਪਣੇ ਆਪ ਨੂੰ ਥੋੜ੍ਹਾ ਜਿਹਾ ਕੰਟਰੋਲ 'ਚ ਰੱਖ ਮੇਰਾ ਵੀਰ, ਵੀ ਸਾਰਿਆਂ ਦਾ ਸਤਿਕਾਰ ਕਰ, ਠੀਕ ਸਹੀ ਆ, ਸਾਰਿਆਂ ਸਤਿਕਾਰ ਕਰ ਅਤੇ ਸਤਿਕਾਰ ਲੈ, ਗਾਣੇ ਤੇਰੇ ਔਲਰੇਡੀ ਚੱਲਣ ਡੇ ਤਾਂ ਚੱਲਦੇ ਰਹਿਣੇ, ਜੇ ਤੇਰੇ ਕਰਮਾਂ 'ਚ ਰੱਬ ਨੇ ਲਿਖੇ ਤਾਂ ਇੱਦਾਂ ਚੱਲਣੇ, ਪਰ ਥੋੜ੍ਹਾ ਜਿਹਾ ਆਪਣੇ ਆਪ ਨੂੰ ਆਪਣੇ ਜਿਹੜੇ ਹਮ ਉਮਰ ਕਲਾਕਾਰ ਜਾਂ ਆਪ ਤੋਂ ਵੱਡੇ ਆ ਜਾਂ ਛੋਟੇ ਆ ਉਹਨਾਂ ਦਾ ਥੋੜ੍ਹਾ ਜਿਹਾ ਮੇਰਾ ਵੀਰ ਜ਼ਰੂਰ ਆਦਰ ਸਤਿਕਾਰ ਕਰ, ਸਹੀ ਆ, ਬਾਕੀ ਮੈਂ ਹਿੱਕ ਟੋਕ ਕੇ ਨਾ ਬੱਬੂ ਮਾਨ ਸਾਡੀ ਜਾਨ, ਲਵ ਯੂ ਆਲ।
इस वीडियो नू देखण तों बाद इह दसना ना भुलना कि सिद्धू मूसेवाले दे शूटर कलों दा इह नवां गीत गेम तुहानू किवें लग्या। जेकर तुसीं वी सिद्धू मूसेवाले दे फैन हो तां सिद्धू मूसेवाला जिंदाबाद कमेंट्स विच लिखणा ना भुलना। मिलदे हां किसी होर नवीं अपडेट नाल। जेकर तुसीं इस चैनल ते नवें हो तां इसी तरह दीआं पंजाबी इंडस्ट्री नाल जुड़ियां हर नवीं अपडेट्स नू सब तों पहलां देखण लई इस चैनल नू सबसक्राइब कर घंटी वाले बटन नू दबाउणा ना भुलना। तुहाडा दिन शुभ रहे, धन्नवाद।